हाँ जो तू भी आ गई बच्चे सत श्री अकाल दोस्तों, मैं मनप्रीत, तुसीं देख रहे हो मनप्रीत ऑल थिंग्स चैनल। तो अज जिमें कि अंदाज़ा पहले ही सीगा, सरकार वालों भी येलो अलर्ट सी बारिश का। अज मीह बहुत भारी पिया, तुसीं वीडियो में पहला देख ही लिया कि बच्चों ने किवें इंजॉय किया। हुण बच्चे नवा धवा के ते आप भी कपड़े बदल के हुण तैयार है जी, किसी जरूरी काम दी चले हैं बाहर। तो गड्डी कढ़ते हैं, तुहानूं भी लैके चलते हैं बारिश के दिनों में लुधियाना की सड़कों का की हाल हुंदा। आजो देखने हैं। दीपू ने समराले वाली साइड गए, उन्होंने ज़्यादा मज़ा आया होना ना उधर मीह। भी डुबिया पिया गड्डी काली होंगी है। सच्ची गोटे गोटे पानी है यार, गोटे गोटे है। बंद हो गया था टैंकर विच डब्बा जा पिया गड्डी निकल नहीं, कोई तो बहुत ज़्यादा पानी है। सच्ची बहुत ज़्यादा पानी है यार। हाँ एक पता नहीं उल्ट गया, वो छोटा हाथी भज लिया, वो मोटरसाइकिल वाला गिर गया। हाय रब्बा, आगे ठीक है पानी अपनी गद्दी गड्डी पिछे आ रही। हाँ इन्ना पानी का सोचा ही नहीं सी। ऐ सीगा भी होर ना दर्द ਵੱਧ ਜਾਵੇ, ਇਹ ਪਾਣੀ ਦਾ ਤਾਂ ਇੰਨਾ ਸੋਚਿਆ ਹੀ ਨਹੀਂ ਹੈ। ਉੱਥੇ ਪਾਣੀ ਘੱਟ ਆ, ਉੱਥੇ ਲੈ ਚੱਲੋ। ਓ ਮਾਈ ਗॉड, ਵਾਹਿਗੁਰੂ ਜੀ ਪਲੀਜ਼ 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 ਬਾਬਾ ਜੀ। यही मतलब प्लेट में पानी निकले तो पहले होना नहीं आपको बस नहीं है ना। ਅੱਗੇ ਤੋਂ ਅੱਗੇ ਤੇ ਨਹੀਂ ਹੋਣਾ ਪਾਣੀ ਨਾ। ਓਹ ठीक है तरीके ਕਰਦਾ ਬੰਦ ਸਨੀ। मैं तो क्या ही ले पानी तो निकल के साह आया माड़ा जिहा। ऑटो कोल तो मैं भी डर गया थी उत्थे जिथे और संदीप कोल ऑटो बंद होया जी, मैं भी डूसे वाले कोल जगह ना होगी तो गड्डी बंद है। आखिरकार फाइनली असी डेस्टिनेशन ते जिथे एमरजेंसी पहुंचना सी पहुंच चुके हैं।
ਮੀਂਹ ਬਹੁਤ ਜ਼ਿਆਦਾ ਸੀ ਇਸ ਏਰੀਏ, ਇੱਥੇ ਏਰੀਆ ਥੋੜ੍ਹਾ ਉੱਚਾ, ਇਸ ਕਰਕੇ ਇੱਥੇ ਪਾਣੀ ਘੱਟ ਆ। ਪਿੱਛੇ ਤੁਸੀਂ ਦੇਖਿਆ ਪਾਣੀ ਬਹੁਤ ਸੀਗਾ। ਇਹੋ ਜਿਹੇ ਮੀਂਹ ਦੇ ਵਿੱਚ ਜੇ ਐਮਰਜੈਂਸੀ ਹੈ ਤਾਂ ਹੀ ਗੱਡੀ ਲੈ ਕੇ ਜਾਓ, ਕਿਉਂਕਿ ਫਲੱਡ ਡਿਫੈਕਟਡ ਗੱਡੀ ਦਾ ਕੋਈ ਕੰਪਨੀ ਕਲੇਮ ਵੀ ਨਹੀਂ ਦਿੰਦੀ, ਅਤੇ ਕੋਈ ਐਮਰਜੈਂਸੀ ਬਹੁਤੀ ਜ਼ਿਆਦਾ ਹੋਵੇ ਤਾਂ ਹੀ ਨਿਕਲਣਾ ਚਾਹੀਦਾ। ਗੱਡੀ ਸਾਡੀ ਲਗਭਗ ਬੰਦ ਹੋ ਹੀ ਚੁੱਕੀ ਸੀ। ਇੱਥੋਂ ਆਪਣਾ ਕੰਮ ਨਿਪਟਾ ਕੇ ਚੱਲਦੇ ਹਾਂ ਵਾਪਸ ਘਰ ਨੂੰ। 15 ਕੁ ਮਿੰਟ ਬੰਦ ਰਹਿਣ ਤੋਂ ਬਾਅਦ ਮੀਂਹ ਦੁਬਾਰਾ ਸ਼ੁਰੂ ਹੋ ਗਿਆ। ਉਧਰ ਜਿੰਨਾ ਪਾਣੀ ਨਹੀਂ ਹੈ, ਉਰੇ ਜਿੰਨਾ ਪਾਣੀ ਸੀ। ਹਾਂ, ਹੁਣ ਤਾਂ ਉੱਧਰ ਵੀ ਨਹੀਂ ਹੋਣਾ ਇੰਨਾ। ਅੱਜ ਡਰਾਈਵ ਤਾਂ ਪਾਣੀ ਨਹੀਂ ਲੱਗਿਆ। ਸੜਕਾਂ ਤੇ ਨਹਿਰਾਂ ਵਗੀਆਂ ਫਿਰਦੀਆਂ। ਇਹਦਾ ਥੋੜੀ ਦੇਰ ਪਹਿਲਾਂ ਮੀਂਹ ਪਿਆ ਸੀ। ਜਮਾ ਹੀ ਦੇਖ ਲਓ ਲੁਧਿਆਣਾ ਦਾ ਡਰੇਨੇਜ ਸਿਸਟਮ ਕਿੰਨਾ ਵਧੀਆ। 3 ਘੰਟੇ ਬਾਅਦ ਪਾਣੀ ਬਿਲਕੁਲ ਸਾਫ਼ ਆ ਜੀ। ਵਾਟਰ ਡਰੇਨੇਜ, ਪਾਣੀ ਦੀ ਨਿਕਾਸੀ ਇੰਨੀ ਵਧੀਆ। ਇਹ ਉਹੀ ਜਗ੍ਹਾ ਜਿੱਥੇ ਗੱਡੀ ਦੇ ਉੱਪਰ ਦੀ ਪਾਣੀ ਦੀਆਂ ਛੱਲਾਂ ਵੱਜਦੀਆਂ ਸੀ, ਅਤੇ ਲਗਭਗ 3 ਘੰਟੇ ਬਾਅਦ ਪਾਣੀ ਬਿਲਕੁਲ ਸਾਫ਼ ਹੋ ਚੁੱਕਿਆ, ਨਿਕਲ ਚੁੱਕਿਆ। ਦੋਸਤੋ ਆ ਗਏ ਘਰੇ ਵਾਪਸ, ਗੱਡੀ ਅੰਦਰ ਕਰਤੀ ਆ ਜੀ। ਅਤੇ ਸਵੇਰ ਦੇ ਨਿਕਲੇ ਹੋਏ ਸੀ, ਲਗਭਗ 5-6 ਘੰਟੇ ਬਾਅਦ ਘਰੇ ਵਾਪਸ ਪਹੁੰਚੇ ਹਾਂ। ਅਤੇ ਬਹੁਤ ਭੁੱਖ ਲੱਗੀ ਆ, ਕੁਛ ਵਧੀਆ ਚੀਜ਼ ਬਣਾਈਏ ਅਤੇ ਖਾਈਏ। ਅਤੇ ਤੁਹਾਨੂੰ ਜੇ ਵੀਡੀਓ ਪਸੰਦ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਕੇ ਦੱਸਿਓ। ਮੀਂਹ ਦੇ ਵਿੱਚ ਤੁਹਾਨੂੰ ਵੀ ਘੁੰਮਣਾ ਫਿਰਨਾ ਮਸਤੀ ਕਰਨਾ ਪਸੰਦ ਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਵੀਡੀਓ ਚੰਗੀ ਲੱਗੀ ਚੈਨਲ ਨੂੰ ਜ਼ਰੂਰ ਕਰਿਓ ਸਬਸਕ੍ਰਾਈਬ। ਮਿਲਾਂਗੇ ਆਪਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।